मानी बोल दी मैनू मैं मां बोली किदा बोल जा सोने दी चिड़ी मेरी को है नूर भी मेरा फिर दस दे किदा कागज दे डालरां ते डुल जा मां नी भुल दी मैनू मैं मां बोली किदा भुल जा हुण पंजाब तो अक गए असीं पंजाब च बहुत समस्यावां ने समाजिक तौर ते जां होर चीज़ां नूं लै के कह दिंदे आ पर इस माहौल दे विच इस गीत दा कढ़ना किवें आया मन च किवें सोचिया मैं असल च ना मैं तुहानूं आपदी बचपन दीआं कुछ दसदा मेरी आदतां की सी कि घर दे जदों भांडे घर दा कोई घड़ा जां कोई चीज़ बाहर रह जाणी ते मींह पै जाणा ना ते मैनूं उहदी वी टेंशन हुंदी बेचारे भिज जाणगे तो मैं इन्ना सेंसिटिव सी माइंड तो मैंने शुरू तो इदा हुंदा सी कि मैंने हर चीज़ ना अपनी ना प्यार आ मैं हर चीज़ नूं क्योंकि मेरा अपना परसनल मनना कि साह जिहड़े आ उह दो पल दे आ एक आउंदा ते इक जांदा ते पता नहीं किहड़ा रुक जाणा मैनूं फाइनेंशियली बहुत प्रॉब्लम रही जे मैं साइन हो गया कंपनी नाल कमर्शियल करना चाहुंदे आ गाने उन्होंने कमर्शियल किए पर जिहड़े मेरे अपने इंडिविजुअल सोंग ने जिहड़े मैं अंदरों गाउणा चाहुंदा मैं गा ही नहीं सकिया कदी चज नाल मैं गाउणा चाहुंदा मतलब जो मेरे पंजाब दी हकीकत आ जो मेरे घर दा हाल है मैं उही गाउणा चाहुंदा पंजाब दी इस वेले हकीकत की है तुहाडे मुताबिक पंजाब दी हकीकत इस वेले जिहड़ी रियलिटी आ पंजाब दे विच बेरोजगारी आ कोई अजिहा गीत कोई जिहड़ा सच बयान कीता होवे समाजिक पंजाब दे माहौल दे उपर कोई कल्ले पंजाब ते नहीं फिर मैं वर्ल्ड वाइड थानू सुना रहा ग्लोबल पोलिटिकल सिस्टम आ जिहड़ा जदों तुसीं इस गीत नूं सुणदे आ थानू लगदा शायद कुड़ी दा ਬੋਲਿਆ ਹੋਇਆ ਬਟ ਉਹਦਾ ਕੱਢਿਓ ਤੁਸੀਂ ਵਿੱਚੋਂ ਨਚੋੜ ਹੋ ਨੀ ਤੂੰ ਸੱਚੀ ਮੁੱਚੀ ਚੰਨ ਵਰਗੀ ਤੇਰੇ ਤੱਕ ਸਾਡੀ ਪਹੁੰਚ ਕੋਈ ਨਾ ਤੇਰਾ ਬਾਪੂ ਅਮਰੀਕਾ ਵਰਗਾ ਤੇਥੇ ਕਬਜ਼ਾ ਜੋ ਕਰੀ ਬੈਠਾ ਏ ਤੇਰਾ ਬਾਪੂ ਅਮਰੀਕਾ ਵਰਗਾ ਤੇਥੇ ਕਬਜ਼ਾ ਜੋ ਕਰੀ ਬੈਠਾ ਏ ਸਾਡੀ ਹਾਲਤ ਹੈ ਪਾਕ ਵਰਗੀ ਅਮਰੀਕਾ ਅੱਗੇ ਜ਼ੋਰ ਕੋਈ ਨਾ ਉਨੀ ਤੂੰ ਸੱਚੀ ਮੁੱਚੀ ਚੰਨ ਵਰਗੀ ਤੇਰੇ ਤੱਕ ਸਾਡੀ ਪਹੁੰਚ ਕੋਈ ਨਾ ਉਸ ਆਜ਼ਾਦੀ ਨੂੰ ਜੋ ਅਸੀਂ ਜਿਹਦੇ ਲਈ ਸ਼ਹੀਦੀਆਂ ਇੰਨੀਆਂ ਹੋ ਗਈਆਂ ਕੁਰਬਾਨੀਆਂ ਹੋ ਗਈਆਂ ਉਹ ਪੋਲੀਟੀਕਲ ਲੋਕ ਇੰਨੇ ਸ਼ਾਤਰ ਨੇ ਸਾਨੂੰ ਕਹਿ ਰਹੇ ਆ ਲਓ ਜੀ ਸਭ ਕੁਛ ਖੁੱਲ੍ਹਾ ਤੁਹਾਡੇ ਲਈ ਆਹ ਵੀ ਖੁੱਲ੍ਹਾ ਤੁਹਾਡੇ ਲਈ ਉਹ ਵੀ ਖੁੱਲ੍ਹਾ ਪਰ ਖੁੱਲ੍ਹਾ ਕੱਖ ਨਹੀਂ ਅਸੀਂ ਗੁਲਾਮ ਇਹਨੂੰ ਸੁਣਨ ਨੂੰ ਇੱਕ ਤਰਫਾ ਲੱਗੂਗਾ ਕਿ ਇਹ ਕੁੜੀ ਤੇ ਆ ਬਟ ਇਹ ਕੁੜੀ ਤੇ ਨਹੀਂ ਹੈਗਾ ਇਹ ਇੱਕ ਸਿਸਟਮ ਹੈ ਇਹਦਾ ਜਿਹੜਾ ਅੰਤਰੇ ਸੀਗੇ ਉਹ ਤੇਰੇ ਵੀਰ ਬਾਪੂ ਬੰਬ ਪਾਲੇ ਨੇ ਜਿਹੜੇ ਨਿਊਕਲੀਅਰ ਵਾਂਗੂ ਨੇ ਤਣੇ ਨੀ ਮੈਂ ਇੰਡੀਆ ਦੇ ਵਾਂਗੂ ਚੁੱਪ ਹਾਂ ਕਿਹੜਾ ਮਰਨੇ ਨੂੰ ਚੌਧਰੀ ਬਣ ਤੇਰਾ ਬਾਪੂ ਉਹਨੂੰ ਛੱਲ ਦਿੰਦਾ ਏ ਇਰਾਕ ਵਾਂਗੂ ਜੀ ਦਾ ਦੋਸ਼ ਕੋਈ ਨਾ ਨੀ ਤੂੰ ਸੱਚੀ ਮੁੱਚੀ ਚੰਨ ਵਰਗੀ ਤੇਰੇ ਤੱਕ ਸਾਡੀ ਪਹੁੰਚ ਕੋਈ ਨਾ ਗੁਰੂਆਂ ਦੀ ਗੁਰਮੁਖੀ ਭਾਸ਼ਾ ਹੈ ਪੰਜਾਬੀ ਗਹਿਣਾ ਹੈ ਪੰਜਾਬ ਦਾ ਮਾਣ ਮਹਿਸੂਸ ਹੁੰਦਾ ਬੋਲੀ ਸੁਣ ਮੇਰੀ ਕੋਈ ਪੰਜਾਬੀ ਆਖਦਾ ਬਹੁਤ ਸਾਰਾ ਮਾਣ ਸਾਡੇ ਗੁਰੂਆਂ ਨੇ ਸਾਨੂੰ ਬਖਸ਼ਿਆ ਪਰ ਅਸੀਂ ਉਸ ਮਾਣ ਦੇ ਉੱਪਰ ਖਰੇ ਨਹੀਂ ਉਤਰ ਰਹੇ ਕਈ ਗੀਤਕਾਰਾਂ ਦੇ ਵੱਲੋਂ ਗਾਇਕਾਂ ਦੇ ਵੱਲੋਂ ਆਪਣੀ ਮਾਂ ਬੋਲੀ ਦਾ ਹੀ ਘਾਣ ਕੀਤਾ ਜਾ ਰਿਹਾ ਹੈ ਪਰ ਕੁਝ ਗੀਤਕਾਰ ਕੁਝ ਗਾਇਕ ਅਜਿਹੇ ਹਨ ਜਿਹੜੇ ਅੱਜ ਵੀ ਆਪਣੀ ਮਾਂ ਬੋਲੀ ਨੂੰ ਜ਼ਿੰਦਾ ਰੱਖ ਰਹੇ ਨੇ ਉਹਨਾਂ ਨੂੰ ਵਿਊਜ਼ ਦੇ ਨਾਲ ਕਮੈਂਟਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ ਇਸੇ ਤਰ੍ਹਾਂ ਦਾ ਹੀ ਇੱਕ ਗੀਤ ਪੰਜਾਬ ਦੇ ਉੱਘੇ ਸਿੰਗਰ ਮੰਨਾ ਮੰਡ ਨੇ ਗਾਇਆ ਕਿ ਮੈਂ ਜਦ ਵੀ ਮਰਾਂ ਪੰਜਾਬ ਦੇ ਵਿੱਚ ਪੰਜਾਬੀ ਬੋਲਦਾ ਹੀ ਮਰਾਂ ਮੰਨਾ ਮੰਡ ਸਾਡੇ ਨਾਲ ਹੈਗੇ ਆ ਗੱਲਬਾਤ ਕਰਦੇ ਹਾਂ ਕਿਉਂਕਿ ਅੱਜ ਕੱਲ੍ਹ ਦੌੜ ਲੱਗੀ ਆ ਵਿਊਜ਼ ਦੀ ਕਮੈਂਟਸ ਦੀ ਸਬਸਕ੍ਰਾਈਬਰ ਦੀ ਸਭ ਤੋਂ ਪਹਿਲਾਂ ਤਾਂ ਬਾਈ ਜੀ ਸਵਾਗਤ ਹੈ ਜੀ ਸਤਿ ਸ਼੍ਰੀ ਅਕਾਲ ਜੀ ਔਰ ਡੈਲੀ ਪੋਸਟ ਦੇ ਸਾਰਿਆਂ ਸਰੋਤਿਆਂ ਨੂੰ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਥੈਂਕਸ ਕਰਦਾ ਮਨਦੀਪ ਭਾਈ ਤੁਹਾਡਾ ਕਿ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਕੋਈ ਮਾਹੌਲ ਸਾਡਾ ਇੱਦਾਂ ਹੈ ਨਹੀਂ ਸੀ ਬਟ ਇੱਕਦਮ ਅਸੀਂ ਜਦੋਂ ਮਿਲੇ ਕਿਉਂਕਿ ਅਸੀਂ ਦੋਨੇ ਹਮ ਨਾਮ ਵੀ ਹਾਂ ਅਤੇ ਭਾਅ ਜੀ ਕਹਿੰਦੇ ਨਹੀਂ ਅੱਜ ਕਰ ਦਿਓ ਅਤੇ ਜਜ਼ਬਾਤਾਂ ਨਾਲ ਮੈਂ ਵੀ ਬਹੁਤ ਭਰਿਆ ਅਤੇ ਬਾਈ ਜੀ ਵੀ ਗੀਤ ਸੁਣ ਕੇ ਭਰੇ ਹੋਏ ਨੇ ਸੋ ਜਿਹੜਾ ਗੀਤ ਤੁਹਾਡਾ ਨਵਾਂ ਆਇਆ ਵੈਸੇ ਤਾਂ ਮੈਂ ਸ਼ੁਰੂ ਤੋਂ ਹੀ ਕਹਿ ਤਾ ਕਿ ਤੁਹਾਨੂੰ ਵਿਊਜ਼ ਦੇ ਨਾਲ ਕਮੈਂਟਸ ਨਾਲ ਕੋਈ ਲੈਣਾ ਦੇਣਾ ਨਹੀਂ ਗਾ ਯੂਟਿਊਬ ਦੇ ਉੱਪਰ ਆਇਆ 70,000 ਲੋਕਾਂ ਨੇ ਤੁਹਾਨੂੰ ਦੇਖਿਆ ਪਰ ਉਹ ਜਦੋਂ ਮੈਂ ਪਰਸਨਲੀ ਦੇਖਿਆ ਮੇਰੇ ਅੰਦਰ ਚੰਗਿਆਰੀ ਲੱਗੀ ਕਿ ਵਾਕਈ ਪੰਜਾਬ ਪੰਜਾਬੀ ਮਾਂ ਬੋਲੀ ਦੀ ਉਹਦੇ ਵਿੱਚ ਕਿਤੇ ਨਾ ਕਿਤੇ ਚਿੜਕ ਹੈਗੀ ਆ
ਉਹਦੇ ਬਾਰੇ ਗੱਲਬਾਤ ਤਾਂ ਸਾਰੀ ਕਰਾਂਗੇ, ਪਹਿਲਾਂ ਮੈਂ ਕਹਿੰਦਾ ਕਿ ਦੋ ਲਾਈਨਾਂ ਉਸ ਗੀਤ ਦੀਆਂ ਹੋ ਜਾਣ ਲੋਕਾਂ ਤੱਕ ਪਹੁੰਚਣ। ਮਾਨੀ ਭੁੱਲਦੀ ਮੈਨੂੰ ਮੈਂ ਮਾਂ ਬੋਲੀ ਕਿੱਦਾਂ ਭੁੱਲ ਜਾਂ, ਸੋਨੇ ਦੀ ਚਿੜੀ ਮੇਰੀ ਕੋਹੇ ਨੂਰ ਵੀ ਮੇਰਾ, ਫਿਰ ਦੱਸ ਦੇ ਕਿੱਦਾਂ ਕਾਗਜ਼ ਦੇ ਡਾਲਰਾਂ ਤੇ ਡੁੱਲ ਜਾਂ। ਮਾਂ ਨੀ ਭੁੱਲਦੀ ਮੈਨੂੰ ਮੈਂ ਮਾਂ ਬੋਲੀ ਕਿੱਦਾਂ ਭੁੱਲ ਜਾਂ, ਜਦੋਂ ਮਰਾਂ ਮੈਂ ਪੰਜਾਬ 'ਚ ਤੇ ਬੋਲਦਾ ਪੰਜਾਬੀ ਹੀ ਮਰਾਂ, ਜਦੋਂ ਮਰਾਂ ਮੈਂ ਪੰਜਾਬ 'ਚ ਤੇ ਬੋਲਦਾ ਪੰਜਾਬੀ ਹੀ ਮਰਾਂ। ਕੋਲ ਮੇਰੇ ਹੋਣ ਸਭ ਆਪਣੇ, ਕੋਲ ਮੇਰੇ ਹੋਣ ਸਭ ਆਪਣੇ ਤੇ ਮੇਰਾ ਆਪਣਾ ਹੀ ਹੋਵੇ ਗਰਾਂ, ਜਦੋਂ ਮਰਾਂ ਮੈਂ ਪੰਜਾਬ 'ਚ ਤੇ ਬੋਲਦਾ ਪੰਜਾਬੀ ਹੀ ਮਰਾਂ। ਮੜ ਸਾਹਿਬ ਕਿਉਂ ਪੰਜਾਬੀ ਕਿਉਂ? ਜਿੱਥੇ ਜੰਮੇ ਹਾਂ, ਜਿੱਥੇ ਪਲੇ ਹਾਂ, ਜਿਹਨੇ ਸਾਨੂੰ ਇੰਨੇ ਭਾਗਾਂ ਵਾਲੇ ਕੀਤਾ ਕਿ ਇੰਨਾ ਕੁਛ ਬਖਸ਼ਿਆ, ਚੰਗਾ ਪਰਿਵਾਰ ਬਖਸ਼ਿਆ, ਚੰਗਾ ਖਾਣ ਪੀਣ ਹਰ ਚੀਜ਼, ਜਿੰਨਾ ਅਸੀਂ ਪੰਜਾਬ ਦੇ ਵਿੱਚ ਕੁਦਰਤ ਨੂੰ ਮਾਣੀ। ਮੈਂ ਬਾਹਰ ਵੀ ਘੁੰਮ ਆਇਆ, ਸੋਹਣੇ ਆ ਮੁਲਕ ਸਾਰੇ ਵਧੀਆ ਆ, ਪਰ ਜਿਹੜਾ ਮੇਰਾ ਕਹਿੰਦੇ ਹੁੰਦੇ ਆਪਦਾ ਘਰ ਆਪਦਾ ਹੀ ਘਰ ਹੀ ਹੁੰਦਾ ਆ। ਜੇ ਮੈਂ ਜਦੋਂ ਇਸ ਗਾਣੇ ਦੇ ਮੂਹਰੇ ਜਿਹੜੇ ਸ਼ਬਦ ਨੇ ਹਨਾ ਕਿ ਮਾਂ ਨੀ ਭੁੱਲਦੀ ਮੈਨੂੰ ਮਾਂ ਬੋਲੀ ਕਿੱਦਾਂ ਭੁੱਲ ਜਾਂ, ਸੋਨੇ ਦੀ ਚਿੜੀ ਮੇਰੀ ਕੋਹੇ ਨੂਰ ਵੀ ਮੇਰਾ, ਫਿਰ ਦੱਸ ਦੇ ਕਿੱਦਾਂ ਕਾਗਜ਼ ਦੇ ਡਾਲਰਾਂ ਤੇ ਡੁੱਲ ਜਾਂ। ਜਦੋਂ ਮੈਂ ਕੈਨੇਡਾ ਵੀ ਗਿਆ ਹਨਾ, ਉੱਥੇ ਵੀ ਜਦੋਂ ਕਿਤੇ ਬੈਠਦੇ ਹਾਂ ਤੇ ਇਹੀ ਕਹਿੰਦੇ ਯਾਰ ਪਿੰਡ ਦੇ ਉਹ ਫਲਾਨੀ ਚੀਜ਼ ਨੀ ਭੁੱਲਦੀ, ਉਹ ਫਲਾਨਾ, ਈਵਨ ਕਿ ਪਿੰਡ ਦੇ ਕੁੱਤਿਆਂ ਤੱਕ ਦੀ ਗੱਲ ਹੋ ਜਾਂਦੀ ਹੈ ਕਿ ਯਾਰ ਉਹ ਹੁੰਦਾ ਸੀ ਬੜਾ ਤੰਗ ਕਰਦਾ ਹੁੰਦਾ ਸੀ ਹਨਾ। ਸੋ ਜਿਹੜੀ ਚਿਣਕ ਆ ਜਿਹੜੇ ਸਾਡੇ ਅੰਦਰ ਆ, ਸਾਡੀ ਅੰਦਰਲੀ ਜਿਹੜੀ ਫੀਲਿੰਗ ਆ, ਉਹ ਤਾਂ ਸਾਡੇ ਪੰਜਾਬ ਹੀ ਆ। ਸੋ ਮੇਰੀ ਤਾਂ ਪਰਸਨਲ ਇਹ ਨਹੀਂ ਕਿ ਐਜ਼ ਆ ਕਲਾਕਾਰ ਮੈਂ ਗੱਲ ਕਰਦਾ, ਮੇਰਾ ਸਾਰੀ ਦੁਨੀਆ ਘੁੰਮੀ ਹੈ ਜਿੱਥੇ ਮਰਜ਼ੀ ਜਾਈਏ, ਪਰ ਮੈਂ ਚਾਹੁੰਦਾ ਕਿ ਜਦੋਂ ਇੱਥੋਂ ਜਿੱਥੇ ਜੰਮੇ ਆ ਉੱਥੋਂ ਹੀ ਜਾਈਏ। ਅੱਜ ਇਹ ਸਵਾਲ ਮੈਂ ਤੁਹਾਨੂੰ ਇਸ ਕਰਕੇ ਪੁੱਛਿਆ, ਨਹੀਂ ਤਾਂ ਆਪਣੀ ਉਮਰ ਦੇ ਨੌਜਵਾਨਾਂ 'ਚ ਹੋੜ ਲੱਗੀ ਪਈ ਆ, ਕਿਸੇ ਤਰੀਕੇ ਨਾਲ ਬਾਹਰ ਚਲੇ ਜਾਈਏ, ਕੰਧਾਂ ਵੱਢ ਟੱਪੀ ਜਾਂਦੇ, ਤਾਂ ਤੁਹਾਡੇ ਕੋਲ ਤਾਂ ਮੌਕੇ ਵੀ ਸੀਗੇ, ਤੁਸੀਂ ਕਿਉਂ ਨਹੀਂ ਬਾਹਰ ਸੈੱਟ ਹੋਏ? ਪਤਾ ਨਹੀਂ, ਇੱਛਾ ਜੀ ਨਹੀਂ ਰਹੀ ਸ਼ੁਰੂ ਤੋਂ। ਲੱਗ ਇੱਦਾਂ ਸੀਗਾ ਕਿ ਜਿੱਦਾਂ ਮੈਂ ਕਦੀ ਸੋਚਿਆ ਹੀ ਨਹੀਂ ਇਸ ਬਾਰੇ, ਰੌਲਾ ਕੀ ਸੀਗਾ ਕਿ ਆਪਾਂ, ਮੈਂ ਜਿਹੜੀ ਕਲਾਕਾਰੀ 'ਚ ਹਾਂ, ਮੈਨੂੰ 12 ਸਾਲ ਹੋ ਗਏ ਥੀਏਟਰ ਕਰਦਿਆਂ ਨੂੰ, ਐਜ਼ ਆ ਐਕਟਰ ਥੋੜ੍ਹਾ ਕੰਮ ਕੀਤਾ, ਥੋੜ੍ਹਾ ਲਿਖਣ ਦੇ ਤੌਰ 'ਤੇ ਵੀ ਕਰਦਾ ਰਿਹਾ, ਗਾਉਣ ਦਾ ਵੀ ਕਰਦਾ ਰਿਹਾ, ਮੈਨੂੰ ਕਦੀ ਇਹ ਤੋਂ ਵਿਹਲ ਹੀ ਨਹੀਂ ਮਿਲਿਆ ਕਿ ਮੈਂ ਸੋਚਾਂ ਕਿ ਮੈਂ ਕਿਤੇ ਹੋਰ ਵੀ ਕਰੀਅਰ ਬਣਾਵਾਂ ਜਾਂ ਕੁਛ ਹੋਰ ਕਰਾਂ। ਅਤੇ ਮਤਲਬ ਮੇਰੀਆਂ ਜਿਹੜੀਆਂ ਆਪ ਦੀਆਂ ਇੱਛਾਵਾਂ ਸੀ ਜਾਂ ਉਹ ਸੀ, ਮੇਰਾ ਆਪਣਾ ਇੱਥੇ ਸਰਕਲ ਆ, ਮੇਰੇ ਆਪਣੇ ਦੋਸਤ ਮਿੱਤਰ, ਅਤੇ ਬਸ ਉਹ ਇੱਥੇ ਆਨੰਦ ਆ, ਫਿਰ ਕਾਹਨੂੰ ਕਿਤੇ ਜਾਣਾ। ਅਤੇ ਕਈ ਵਾਰੀ ਇਹ ਹੁੰਦਾ ਨਾ ਕਿ ਹੁਣ ਪੰਜਾਬ ਤੋਂ ਅੱਕ ਗਏ ਅਸੀਂ, ਪੰਜਾਬ 'ਚ ਬਹੁਤ ਸਮੱਸਿਆਵਾਂ ਨੇ ਸਮਾਜਿਕ ਤੌਰ 'ਤੇ ਜਾਂ ਹੋਰ ਚੀਜ਼ਾਂ ਨੂੰ ਲੈ ਕੇ ਕਹਿ ਦਿੰਦੇ ਆ, ਪਰ ਇਸ ਮਾਹੌਲ ਦੇ ਵਿੱਚ ਇਸ ਗੀਤ ਦਾ ਕੱਢਣਾ ਕਿਵੇਂ ਆਇਆ ਮਨ 'ਚ, ਕਿਵੇਂ ਸੋਚਿਆ? ਨਹੀਂ, ਇਹ ਗੀਤ ਮੈਂ 2 ਸਾਲ ਪਹਿਲਾਂ ਲਿਖਿਆ ਸੀਗਾ। ਕਿਉਂ? ਅਤੇ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਮਤਲਬ ਮੇਰਾ ਆਪਣੀਆਂ, ਮੈਂ ਅਸਲ 'ਚ ਨਾ, ਮੈਂ ਤੁਹਾਨੂੰ ਆਪਦੀ ਬਚਪਨ ਦੀਆਂ ਕੁਝ ਦੱਸਦਾ, ਮੇਰੀਆਂ ਆਦਤਾਂ ਕੀ ਸੀ ਕਿ ਘਰ ਦੇ ਜਦੋਂ ਭਾਂਡੇ, ਘਰ ਦਾ ਕੋਈ ਘੜਾ ਜਾਂ ਕੋਈ ਚੀਜ਼ ਬਾਹਰ ਆ ਜਾਣੀ ਤੇ ਮੀਂਹ ਪੈ ਜਾਣਾ ਨਾ, ਤੇ ਮੈਨੂੰ ਉਹਦੀ ਵੀ ਟੈਨਸ਼ਨ ਹੁੰਦੀ ਵਿਚਾਰੇ ਭਿੱਜ ਜਾਣਗੇ, ਹੈ ਨਾ। ਤਾਂ ਮੈਂ ਇੰਨਾ ਸੈਂਸਿਟਿਵ ਸੀ ਮਾਇੰਡ ਤੋਂ, ਮੈਨੂੰ ਸ਼ੁਰੂ ਤੋਂ ਇੱਦਾਂ ਹੁੰਦਾ ਸੀ ਕਿ ਮੈਨੂੰ ਹਰ ਚੀਜ਼ ਨਾਲ ਆਪਣੀ ਨਾਲ ਪਿਆਰ ਆ, ਮੈਂ ਹਰ ਚੀਜ਼ ਨੂੰ, ਕਿਉਂਕਿ ਮੇਰਾ ਆਪਣਾ ਪਰਸਨਲ ਮੰਨਣਾ ਕਿ ਸਾਹ ਜਿਹੜੇ ਆ ਉਹ 2 ਪਲ ਦੇ ਆ, ਇੱਕ ਆਉਂਦਾ ਅਤੇ ਇੱਕ ਜਾਂਦਾ, ਅਤੇ ਪਤਾ ਨਹੀਂ ਕਿਹੜਾ ਰੁਕ ਜਾਣਾ। ਅਤੇ ਉਸ ਤੌਰ 'ਤੇ ਮੈਂ ਇਹ ਸੋਚਦਾ ਹੁੰਦਾ ਕਿ ਬਸ ਹਰ ਚੀਜ਼ ਨੂੰ ਮਾਣੋ, ਮੈਂ ਬਸ ਮਾਣਿਆ ਹੀ ਹਾਂ, ਮੈਂ ਆਪਣਾ ਪੰਜਾਬ, ਆਪਣੀ ਦੋਸਤੀ, ਆਪਣਾ ਹਰ ਚੀਜ਼ ਜੋ ਮੈਂ ਕਰਨਾ ਚਾਹੁੰਦਾ। ਮੈਂ ਕੋਈ ਇੱਕ ਕੰਮ ਨਹੀਂ ਕੀਤਾ ਆਪਣੀ ਲਾਈਫ ਦੇ ਵਿੱਚ, ਮੈਂ ਬਹੁਤ ਕੰਮ ਕੀਤੇ ਆਪਣੇ ਆਪ ਨੂੰ ਪਰਪੱਕ ਕਰਨ ਲਈ, ਆਪਣੇ ਕੰਮ ਲਈ, ਐਕਟਿੰਗ ਨੂੰ ਪਰਪੱਕ ਕਰਨ ਲਈ ਵੀ 20 ਕੰਮ ਕੀਤੇ। ਮਤਲਬ ਮੈਂ ਮਾਣਿਆ ਆ, ਅਤੇ ਮੈਂ ਇੰਨਾ ਕੁ ਮਾਣ ਲਿਆ ਹੋਇਆ ਕਿ ਮੈਨੂੰ ਮੇਰੇ ਅੰਦਰੋਂ ਹੀ ਇਹ ਗਾਣਾ ਨਿਕਲ ਆਇਆ ਕਿ ਹਾਂ, ਕਿ ਮੈਂ ਜਦੋਂ ਜਾਵਾਂ ਮੈਂ ਇੱਥੇ ਹੀ ਜਾਵਾਂ। ਮੈਂ ਘੁੰਮਦਾ ਘੁੰਮਾਂ, ਸਾਰੇ ਪਾਸੇ ਘੁੰਮਦਾ ਵੀ ਹਾਂ, ਪਰ ਮੈਂ ਜਦੋਂ ਜਾਵਾਂ ਮੈਂ ਇੱਥੋਂ ਹੀ ਜਾਵਾਂ। ਅੱਛਾ, ਹੋਰ ਵੀ ਸਮਾਜਿਕ ਮਸਲਿਆਂ ਦੇ ਉੱਪਰ ਤੁਸੀਂ ਗੀਤ ਕਾਫੀ ਲਿਖੇ ਹੋਏ ਆ, ਤੇ ਅੱਜ ਕੱਲ ਵਿਊਜ਼, ਕਮੈਂਟ, ਇਹਨਾਂ ਚੀਜ਼ਾਂ ਦੀ ਬੜੀ ਦੌੜ ਲੱਗੀ ਹੋਈ ਹੈ, ਤੁਹਾਨੂੰ ਨਹੀਂ ਲੱਗਿਆ ਵੀ ਐਡਾ ਸ਼ਾਨਦਾਰ ਗੀਤ ਆ, ਤੁਸੀਂ ਵੀ ਉਸ ਲੈਵਲ ਦਾ ਪੈਸੇ ਖਰਚ ਕੇ ਜਾਂ ਥੋੜਾ ਬਹੁਤਾ ਇੱਧਰ ਉੱਧਰ ਹੱਥ ਪੱਲਾ ਮਾਰ ਕੇ ਮਿਲੀਅਨਸ 'ਚ ਜਾਂਦੇ? ਨਹੀਂ ਦੇਖੋ, ਜੇ ਤਾਂ ਮੈਂ ਆਪਣੀ ਪਰਸਨਲ ਗੱਲ ਕਰਾਂ ਫਿਰ ਤਾਂ ਕੋਈ ਚੱਕਰ ਹੀ ਨਹੀਂ ਹੈਗਾ। ਆਪਦੀ ਉਮਰ ਦੇ ਮੈਂ ਇੰਨੇ ਸਾਲ ਜਿਹੜੇ ਆ, ਮੈਂ
फ्री ऑफ कॉस्ट सानू नियर अबाउट 8 to 10 साल हो गए बच्चों एक्टिंग जी क्लासिज देंद फ्री ऑफ कॉस्ट सानू कभी कोई पैसे का लालच नहीं रहा तो मतलब उदा कोई इदा का रौला नहीं है कि मैं वह करा पर मैं ए लगता कि जो गल आ जाती है थोड़े परिवार से फिर तो मेरा भी दिल करता कि गा दीए इदा का कोई चक्कर नहीं कि मैं नहीं सोचता एक दो मैं गाए भी अक के गाए भी मैं कहता गा दीए यार देखी जाओ सारे कमा भी जिक्र होना बनता है साइन हो गया कंपनी नालो कमर्शियल करना चाहते गाने उन्होंने कमर्शियल किए पर जो मेरे अपने इंडिविजुअल सॉन्ग ने जो मैं अंदरों गाना चाहता मैं गा ही नहीं सकता कभी चज ना मन मन के गाना चाहता मैं गाना चाहना मतलब जो मेरे पंजाब की हकीकत आ जो मेरे घर का हाल है मैं उही गाना चाहना पंजाब दी इस वेले हकीकत की है तुहाडे मुताबिक पंजाब दी हकीकत इस वेले जिहड़ी रियलिटी आ पंजाब दे विच बेरोजगारी आ मैनू जो सब तो परसनली लगता कि यूथ जिहड़ा आ ना उहदी सही एनर्जी नहीं लग रही मेरा परसनली मनना है हो सकता कि कम भी लगे हो बट वह सही कम नहीं लगे हुए जिहड़ा साडे यूथ नू जिद्दां यूज करना चाहीदा इह कम मैं कहूंगा कि कल्ला मैं नहीं कहूंगा सरकारां दा है कुछ साड़ी नादानी आ कुछ साड़ी इलिटरेसी आ कुछ जिहड़ा आ असी मैं हमेशा कई बार ये गल करता हूं कि साडे पंजाबियां दे ब्लड च जे सूरमता आ ना तो साडे पंजाबियां दे ब्लड च फुकरापन भी हैगा मैं एक कलाकार हो के ये गल बोल रहा हो सकता है इस गल ते दर्शक थोड़े जे नाराज हो जाण कि ये किदां बोलिया बट मैं कभी लाइफ च कोई कंट्रोवर्सी नहीं चाहता पर मैं जब जे मैं अपने गाने च सच बोलने की कोशिश करूंगा जे मैं मेरा जो परसनल लिखना आया जो मेरा अपना लिखना आया तो गाने च भी यह गल आनिया ही हैं कोई अजिहा गीत कोई जिहड़ा सच बयान किया हो समाजिक पंजाब के माहौल के उपर कोई कल्ले पंजाब ते नहीं फिर मैं वर्ल्ड वाइड थानू सुना देना ग्लोबल पोलीटिकल सिस्टम आ जिहड़ा जो तुम इस गीत नूं सुणदे हो थानू लगदा शायद कुड़ी का बोलिया होया बट उहदा कढ्यो तुसीं विचों निचोड़ जरूर वह हैगा होनी तू सच्ची मुची चन वर्गी तेरे तक साड़ी पहुंच कोई ना होनी तू सच्ची मुची चन वर्गी तेरे तक साड़ी पहुंच कोई ना तेरा बापू अमरीका वर्गा तेथे कब्जा जो करी बैठा है तेरा बापू अमरीका वर्गा तेथे कब्जा जो करी बैठा है साड़ी हालत है पाक वर्गी अमरीका अगे जोर कोई ना ओनी तू सच्ची मुची चन वर्गी तेरे तक साड़ी पहुंच कोई ना गल की है कि पोलीटिकल ग्लोबल पोलीटिकल सिस्टम ते कि उस आज़ादी नू जो असी जेदे लई शहीदियां इनियां हो गई कुरबानियां हो गई वो पोलीटिकल लोग इन्ने शातर ने सानू कह रहे लो जी सब कुछ खुला थोड़े लिए आ भी खुला थोड़े लिए आ भी खुला पर खुला कख नहीं असी गुलाम ये चीज़ उत्ते सी इनू सुन नू एक तरफा लगेगा कि कुड़ी ते आ बट कुड़ी ते नहीं हैगा ये एक सिस्टम है इहदा जिहड़ा अंतरे सीगे हो तेरे वीर बापू बंब पाले ने जिहड़े न्यूक्लियर वांगू ने तणे नी मैं इंडिया दे वांगू चुप हां किहड़ा मरने नू चौधरी बने तेरा बापू ओनू ही छल दिंदा है इराक वांगू जी दा दोष कोई ना नी तू सच्ची मुची चन वर्गी तेरे तक साड़ी पहुंच कोई ना मैं कहना कोई पंजाब ते भी कोई ऐसे माहौल दे उपर जां कोई बेरोजगारी दे उपर जिवें मैं एक लिखिया सीगा हो पंजाब ते आई की रुत नशियां खा लै मामा दे पुत गलियां होईयां सुनियां देखियां जांदियां नहीं सिरां ते चिट्टियां चुनियां देखियां जांदियां नहीं पंजाब दा हाल बहुत बहुत ही चीज़ां जिहड़ियां मैं एक एक होर गाना सीगा किसान ते लिखिया सी हो सुन दाणियां कणक देया सिट्टा बन के सड़ जामीना सुन दाणियां कणक देया सिट्टा बन के सड़ जामीना
बापू दा भी करजा लाउणा, छोटी नू भी है ब्याउणा, ओए किते यो यो गल कर जावी ना। हो सुन दाणिया कणक दे आ, सिट्टा बन के सड़ जावी ना। क्या बहुत शानदार कलम है तुहाडी, इह सब तुसीं आप लिखदे हो? इह सारा आप ही है। पंजाबी मां बोली दे उपर तुसीं जिहड़ा नवां गीत गाया आ, तो लगदा कि पंजाबी मां बोली मिट सकदी है जिहदे उपर वड्डे पद्धर दे उपर विचार हो रहे? मैनूं तां कई वारी साजिश नहीं नहीं कितने पंजाबी माँ बोली कितने चल जाऊगी। पंजाबी सब तो वड्डी गल यह है कि साढ़े को जड़ा इस पंजाब की सब तो अनमुली चीज़ जी, मतलब जी धरती के अंत तक भी नहीं जाने वाली, गुरु ग्रंथ साहब गुरमुखी का जोड़ा साढ़े को खजाना पिया होया, सानू गुरु साहबान जेडे कुछ वह कुछ दे के गए, किसी वजह करके दे के गए, उन्होंने पहलों ही सामभ लिया। जिहड़ी हुण दी पंजाबी आ, इह तां बहुत ज़्यादा ही सोधी हुई पंजाबी आ, जिहड़ी असीं बोल रहे हां, इह तां मैनूं लगदा उहदा कुछ वी नहीं हैगा। ते जे तुसीं गुरमुखी वाली जाणा तां पहलों उधर नूं आपदी निगाह टकाओ, उधर दीआं थॉट्स लैके आओ। हुण जिद्दां मैं थॉट्स शब्द बोल लिया, सो इदां आ, हुण तां जिहड़ा कई कुछ ही हो गया। इह जिहड़ियां आपां कहिंदे आ, चलो इह उपराले वी ठीक हुंदे आ कि जदों तुहानूं पेरेंट्स बोलदे आ कि ओए सवेरे उठिआ चलो नहाओ, चलो वधिया कपड़े पाओ, चलो आ फलाना करो, वो थानू जिहड़े कर रहे ने वो एक अवेयरनैस तक ठीक है, पर मैनू ऐ लगता कि जिहड़े कर रहे ने वो वधिया भी कर रहे ने, बट उहदे नां ते फंड भी इकट्ठे कर रहे ने। पर मैं सारिआं नू नहीं कहूँगा, जिहड़े वधिया करदे आ, जिहड़े करदे उह करदे आ, मतलब जिहड़ी चीज़ मिटी नहीं सकदी इह तुसीं किद्दां मिटा लओगे? मिट नहीं सकदी दा नहीं हुंदा, इदा होंगे कि एक अवेयरनैस जरूरी भी आ, मिट नहीं सकती। जिदा हुण आपां शब्दां दे विच, साढ़े पंजाबी शब्दां दे विच, असल च साड़ी पंजाबी जिहड़ी आ उह शुरू तो ही इदा रही आ कि असीं अफगानी चक लए, असीं अरेबियन शब्द हो गया, उह एक मलगोबा जिहा साढ़े शब्दां दा हैगा आ। बड़ियां चीज़ां जिहड़ियां इत्थे भी उही बोलदे आ, परले पासे भी उही बोलदे आ, ते मैनूं ऐ लगदा कि ठीक आ, थोड़ी अवेयरनैस चाहीदी भी आ कि उहदे विच हुण जिदा इंग्लिश दे शब्द बहुत ने, स्कूल हो गया है ना, बड़ियां चीज़ां इदा दियां जिहड़ियां पंजाबी च मिक्स हो चुकियां, ते जे उपराला करिए ते आपां शब्दां ते उपराला करिए, मैनूं लगदा कि पंजाबी जे खत्म होण तों बचाउणा उहदियां शब्दां नूं पकड़ो, शब्दां नूं फड़ो, कि आपां रौला इह की करी जाइए कि आपां मां बोली दी सेवा करिए। हुण मैं आ, मैनूं कोई फर्क नहीं पैंदा, हाँ एज अ ह्यूमन मां बोली दी सेवा किद्दां हो सकदी? मां बोली दी सेवा उहदे देखो, सेवा मैनूं ऐ लगदा कि जे तुसी मैनू मेरे पक्ष तो पुछो तो मैं दस सकदा, मैं तुहाडा निजी तुहाडे पुछ रहा, तुहाडा जो अपने लैवल ते, मेरे अपने पक्ष ते, मैं मेरी कलम के तौर पर मैं सेवा कर सकदा, मैं एक गवैया आ, मैं गा के सेवा कर सकदा। गाउण वाले तां कई जिहड़े डांगा सोटे चलाउंदे गीतां दे विच, ठाठ ठाक कराउंदे, मार ताड़ करदे, उह कहिंदे असीं वी सेवा कर रहे हां, उह असल च इदां दा कोई रौला नहीं है। गल इदां हो जांदी है कि आपां कह लईए कि जदों तक तां स्टाइल ठीक रहिंदा है ना, कि स्टाइल तक ठीक रहिंदा, कि आपां कह लईए कि आपां थोड़े बाल खड़े कर लए आ जां लिटल जिहा कोई स्टाइल बना लिया, ते उह ठीक रहिंदा कम, पर जदों उहनूं आपां हुण ओवर कट ही पाउण लग पए, दाड़ियां 'च वी कट, फलाना वी कट, उह फिर ओवर हो जांदा। जिहड़ियां जिद्दां आपां गल करदे हां कि माड़ धाड़, पहली गल तां इह माड़ धाड़ है की आ, जदों आपां हथियारां दी गल करदे हां कि हथियार कि गाणियां 'च हथियार क्यों आ, ते सानूं तां साडे पहलों तां इह देखो ना, सानूं साड्यां वड्डियां ने नायक किहड़े दित्ते आ, साडे कोल नायक किहड़े ने, साडे हीरो किहड़े ने, उह सारे उही ने जिहड़े हथियार बंद ने, पर उहना हथियार उह हथियार अज दे माहौल ते नहीं आपां वरत सकदे जिहड़े हथियार। नहीं नहीं नहीं, गल मैं इह नहीं कर रहा, मैं कोई डिबेट जां मैं कोई आपदे स्रोतियां नूं वी कोई गलत मैसेज नहीं दे रहा कि करो, मैं गल उही जिहड़ी मैं पहलों गल कीती कि जिथे तक तां जैल ठीक लग जाए जां फलां इत्थे कट जाए, इक अद्धा पवा लिया हल्का जिहा ठीक लगदा, जदों तुसीं ज़्यादा ही कट, इह हुण ज़्यादा कट ते आ गया, ये जिहड़ी गायकी आ जां ये जिहड़ी इंडस्ट्री आ हुण ज़्यादा ही कट ते आ गई कि उहनां लगदा चलना ही खरे हथियारां वाला गाना, ठीक है, इदां नहीं कुछ हैगा। मेरा सवाल इह तुहानूं वी सीगा कि तुसीं क्यों नहीं हथियारां वाला चलाया वी जदों पता सीगा इहो जिहे माहौल च गीत उहो जिहे चलदे आ? मैनूं मैं भुखा मारना शुरू आ, मैं चक देणा कम, मैं सुनेहा भी दूंगा, मैं जे असी मां बोली पंजाबी की गल करते हैं कि मां बोली पंजाबी जां साडा सभ्याचार नहीं सांभिया जा रहा, तो जिहड़ा कलाकार हुंदा ना उह सदियां उस मतलब उह कलाकार
मैं कलाकार कल गाने की गल नहीं करता, एक जो पोएट हों एक पेंटर हों एक चित्रकार हों ना जो मूर्तिकार होंगे होंगे जेडे सदियां तक रहने रहना रहने सदियां तक रहने शिव सदियां तक रहना पात्र साहब सदियां तक रहन गए बुले शाह सदियां तक नानक मैं गुरु नानक देव जी की गल करदा गुरु नानक देव जी एक पोएट सीगे एक गवैये सीगे गाँवदे सी गा के रब बनाया उन्होंने उन्होंने अज वह रब ने मतलब मेन की आ कि जे तुसी सांभना आ जे तुसी कल्चर सांभना कला मैं नहीं कहिंदा तुसी बैनर चको मां बोली दी मां बोली दे पोस्टर ला दो यार जे कोई चंगा गाउण वाला आ मैं अपनी कल्ली गल नहीं करदा मेरे मैं भी तो किसी नूं देख के ही ये चीज़ कीती होगी मेरे कोल जिहड़े बहुत सारे लोग ने जिन्हां ने मैं अज यंग आ ਉਹ ਲੋਕ ਰਹਿਣਗੇ ਜਿਹੜੇ 50-50 ਸਾਲ ਦੇ ਗੇੜ 'ਚ ਚੱਲ ਗਏ ਹੋਏ ਆ ਹੁਣ ਉਹ ਸਾਈਕੋ ਹੋ ਚੁੱਕੇ ਆ ਦਿਮਾਗ 'ਚੋਂ ਕਿ ਅਸੀਂ ਆਹੀ ਗਾਉਣਾ ਪਰ ਰੋਟੀ ਹੈ ਨਹੀਂ ਗੀ ਮੈਂ ਆਪਣੀ ਗੱਲ ਕਰਾਂ ਅਤੇ ਮੈਂ ਆਪਣੀ ਫੈਮਿਲੀ ਦੇ ਸਿਰ 'ਤੇ ਆ ਜੋ ਚਲੋ ਠੀਕ ਆ ਮੇਰੀ ਪਰਿਵਾਰਕ ਤੌਰ 'ਤੇ ਮੈਂ ਥੋੜ੍ਹਾ ਠੀਕ ਹਾਂ ਅਤੇ ਮੈਂ ਕਰੀ ਜਾ ਰਿਹਾ ਥੋੜ੍ਹਾ ਜਿਹਾ ਮੈਂ ਸਾਈਨ ਆ ਕੰਪਨੀ ਨਾਲ ਥੋੜ੍ਹੇ ਜਿਹੇ ਗਾਣੇ ਕੱਢੀ ਜਾ ਰਿਹਾ ਜੇ ਮੈਂ ਗੱਲ ਕਰਾਂ ਕਿ ਮੈਂ ਜੇ ਇੱਦਾਂ ਦੇ ਕੁਛ ਕਰਾਂ ਜੇ ਤੁਸੀਂ ਮੈਨੂੰ ਮੇਰੇ ਗਾਣੇ ਦੇਖੋ ਮੇਰੀ ਕੰਪਨੀ ਨੇ ਮੇਰੇ ਕੁਛ ਕਮਰਸ਼ੀਅਲ ਗਾਣੇ ਕੀਤੇ ਨੇ ਉਹ ਗਾਣਿਆਂ ਦੇ ਵਿੱਚ ਵੀ ਜੇ ਮੈਂ ਪੈਗ ਲੱਗੇ ਗਾਣਾ ਇੱਕ ਗਾਇਆ ਮੈਂ ਕੈਨੇਡਾ 'ਚ ਇੰਟਰਵਿਊ ਕਰ ਰਿਹਾ ਸੀ ਤਾਂ ਉਹ ਮੈਨੂੰ ਕਹਿੰਦੇ ਵੀ ਪੈਗ ਲੱਗੇ ਵਾਲੀ ਤੂੰ ਕੀਤਾ ਦਾਰੂਆਂ 'ਤੇ ਗਾਣੇ ਗਾਉਂਦੇ ਮੈਂ ਕਿਹਾ ਯਾਰ ਪੂਰਾ ਗਾਣਾ ਤਾਂ ਸੁਣ ਲਓ 'ਚ ਹੈਗਾ ਕੀ ਆ ਉਹ ਕਹਿੰਦਾ ਮਾਫ਼ ਕਰੀ ਮੈਥੋਂ ਮੰਦਾ ਬੋਲਿਆ ਗਿਆ ਮੇਰੇ ਪੈਗ ਲੱਗੇ ਸੀ ਕਾਰ ਨਾ ਆਇਆ ਮਾਫ਼ੀ ਤਾਂ ਪਹਿਲਾਂ ਹੀ ਮੰਗ ਲਈ ਉਹ ਵੀ ਗਾ ਕੇ ਸੁਣਾ ਦੇ ਹੈ ਨਾ ਨਹੀਂ ਉਹ ਛੱਡੋ ਮੈਂ ਗਾਉਂਦਾ ਨਹੀਂ ਮੈਂ ਕਦੀ ਸਟੇਜਾਂ 'ਤੇ ਨਹੀਂ ਗਾਉਂਦਾ ਅਤੇ ਉਹ ਕੀ ਹੁੰਦਾ ਕਿ ਬੜੀਆਂ ਚੀਜ਼ਾਂ ਨੇ ਐਕਸਕਿਊਜ਼ ਦੇਣ ਨੂੰ ਤਾਂ ਮੈਂ ਤਾਂ ਹੈਗਾ ਕਲਾਕਾਰ ਪਰ ਮੈਂ ਕਹਿੰਦਾ ਕਿ ਜੇ ਮੈਂ ਚੰਗਾ ਕਰਨਾ ਚਾਹੁੰਦਾ ਮੇਰੀ ਇਕੱਲੇ ਦੀ ਨਹੀਂ ਜਿਹੜੇ ਲੋਕ ਚੰਗਾ ਕਰਨਾ ਚਾਹੁੰਦੇ ਉਹਨਾਂ ਦੀ ਸਪੋਰਟ ਕਰੋ ਜੇ ਮੈਂ ਕਹਾਂ ਕਿ ਮੈਂ ਆਪਣੀ ਲਾਈਨ 'ਚੋਂ ਬੜਾ ਪੈਸਾ ਕਮਾਇਆ ਜੇ ਮੈਂ ਕਹਾਂ ਕਿ ਮੈਂ ਤਾਂ ਜੀ ਬੜਾ ਘੁੰਮ ਰਿਹਾ ਗੱਡੀਆਂ ਜੇ ਮੈਂ ਕੈਨੇਡਾ ਦੀ ਵੀ ਗੱਲ ਕੀਤੀ ਕੈਨੇਡਾ ਦੇ ਮੇਰੇ ਜਾਣ ਦਾ ਵੀ ਇੱਕ ਬਹੁਤ ਵੱਡਾ ਰੀਜ਼ਨ ਸੀਗਾ ਕਿ ਮੈਂ ਡਿਪਰੈਸ਼ਨ 'ਚ ਜਾ ਚੁੱਕਾ ਸੀ ਮੇਰੀ ਡਿਪਰੈਸ਼ਨ ਦੀ ਹੱਦ ਇੱਥੇ ਤੱਕ ਸੀ ਕਿ ਬਹੁਤ ਚੀਜ਼ਾਂ ਸੀ ਜਿਹੜੀਆਂ ਮੇਰੇ ਮਾਇੰਡ 'ਚ ਘੁੰਮਦੀਆਂ ਸੀ ਅਤੇ ਮੇਰੇ ਦੋਸਤਾਂ ਨੇ ਮੈਨੂੰ ਉੱਥੇ ਸੱਦਿਆ ਮੈਨੂੰ ਉੱਥੇ ਫਰੈਸ਼ ਕੀਤਾ ਮੈਨੂੰ ਦੁਬਾਰਾ ਭੇਜਿਆ ਅਤੇ ਫਿਰ ਮੈਂ ਮੋਟੀਵੇਟ ਹੋ ਕੇ ਫਿਰ ਮੈਂ ਸ਼ੁਰੂ ਹੋਇਆ ਮਤਲਬ ਮੈਂ ਇਹਦੇ ਮੈਂ ਤੁਹਾਡੇ ਥਰੂ ਇਹ ਵੀ ਕਹਿੰਦਾ ਯਾਰ ਕਿ ਮੈਂ ਇਕੱਲੀ ਆਪਣੀ ਗੱਲ ਨਹੀਂ ਕਰਦਾ ਮੇਰੇ ਕਰਮ ਮੇਰੇ ਮੁਕੱਦਰ ਮੇਰੇ ਨਾਲ ਨੇ ਪਰ ਮੇਰੀ ਮਿਹਨਤ ਵੀ ਮੇਰੇ ਨਾਲ ਆ ਮੈਂ ਤਾਂ ਇਸ ਕੰਮ 'ਚ ਬੜਾ ਜਿੱਦੀ ਹਾਂ ਪਰ ਜੇ ਤੁਸੀਂ ਮਾਂ ਬੋਲੀ ਦੀ ਜਾਂ ਸਾਡੇ ਕਲਚਰ ਦੀ ਜੇ ਤੁਸੀਂ ਸੇਵਾ ਕਰਨਾ ਚਾਹੁੰਦੇ ਹੋ ਮੈਂ ਕਹਿੰਦਾ ਹੁੰਦਾ ਪਹਿਲੋਂ ਕਲਾਕਾਰ ਨੂੰ ਸਾਂਭੋ ਖਾਸ ਕਰਕੇ ਉਸ ਕਲਾਕਾਰ ਨੂੰ ਚਾਹੇ ਉਹ ਪੇਂਟਰ ਆ ਚਾਹੇ ਉਹ ਮੂਰਤੀਕਾਰ ਆ ਚਾਹੇ ਉਹ ਇੱਕ ਪੋਇਟ ਆ ਚਾਹੇ ਉਹ ਸਿੰਗਰ ਆ ਗੀਤਕਾਰ ਆ ਜੇ ਤੁਹਾਨੂੰ ਚੰਗਾ ਲਿਖਣ ਵਾਲਾ ਬੋਲਣ ਵਾਲਾ ਚੰਗਾ ਸੁਣਨ ਵਾਲਾ ਤੁਹਾਨੂੰ ਕੁਛ ਲੱਭ ਗਿਆ ਆ ਉਹਨੂੰ ਸਾਂਭੋ ਉਹਨੂੰ ਸਾਂਭੋ ਪਹਿਲੋਂ ਜੇ ਮਾਂ ਬੋਲੀ ਦੀ ਸੇਵਾ ਕਰਨੀ ਹੈ ਜਦੋਂ ਉਹ ਸਾਂਭੇ ਗਏ ਨਾ ਕਿਉਂਕਿ ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਕਿ ਪਿੰਡ ਦੇ ਘਰ ਦੇ ਅੰਦਰ ਤੁਸੀਂ ਬੂਹਾ ਲਾ ਕੇ ਰੌਲਾ ਪਾ ਰਹੇ ਪਤਾ ਨਹੀਂ ਲੱਗਦਾ ਪਰ ਜਦੋਂ ਗੁਰਦੁਆਰੇ ਦਾ ਸਪੀਕਰ ਬੋਲਦਾ ਜਾਂ ਕਿਸੇ ਜਗ੍ਹਾ ਦਾ ਸਪੀਕਰ ਬੋਲਦਾ ਫਿਰ ਸਾਰੇ ਪਿੰਡ ਨੂੰ ਪਤਾ ਲੱਗਦਾ ਅਸੀਂ ਇਸ ਸਮਾਜ ਦਾ ਸਪੀਕਰ ਹਾਂ ਕਲਾਕਾਰ ਜਿਹੜੇ ਹੁੰਦੇ ਸਮਾਜ ਦਾ ਸਪੀਕਰ ਹੁੰਦੇ ਆ ਜਦੋਂ ਤੁਸੀਂ ਸਪੀਕਰ ਦੇ ਵਿੱਚ ਜਿਹੜੀ ਸਪੀਚ ਹੋ ਰਹੀ ਆ ਉਹੀ ਗਲਤ ਹੋ ਗਈ ਫਿਰ ਪਿੰਡ ਦੇ ਵਿੱਚ ਹੜਕੰਪ ਮਚਣਾ ਹੀ ਮਚਣਾ ਪਿੰਡ 'ਚ ਹਾਹਾਕਾਰ ਮਚਣੀ ਮਚਣੀ ਆ ਅੱਛਾ ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਅੱਜ ਕੱਲ੍ਹ ਦੇ ਗੀਤ ਜਿਹੜੇ ਗਾਇਕ ਹੈਗੇ ਨੇ ਉਹ ਚੰਗੀ ਗਾਇਕੀ ਦੇ ਨਾਲ ਮਸ਼ਹੂਰ ਨਹੀਂ ਹੋ ਸਕਦੇ ਉਸ ਲੈਵਲ 'ਤੇ ਨਹੀਂ ਪਹੁੰਚ ਸਕਦੇ ਜੇ ਥੋੜ੍ਹਾ ਬਹੁਤਾ ਇੱਧਰ ਉੱਧਰ ਹਥਿਆਰ ਲੱਚਰ ਜੇ ਇਹ ਗਾਓਗੇ ਤਾਂ ਹੀ ਮਸ਼ਹੂਰ ਹੋਣਗੇ ਨਹੀਂ ਇੱਦਾਂ ਦੀ ਵੀ ਕੋਈ ਗੱਲ ਮਤਲਬ ਮੈਂ ਇਸ ਗੱਲ ਨੂੰ ਮੈਂ ਮੰਨ ਕੇ ਚੱਲਦਾ ਕਿ 90% ਅਤੇ 10% मैं चलूंगा क्योंकि मैं हुण हो चुका मेंटली मैं मेरी साइकी बन चुकी है कि मैं की लिख सकदा अच्छा मैं तुहानू एक घटना जी दसदा लॉकडाउन तो पहलो ही ਕੰਮ ਅਪ ਡਾਊਨ ਚੱਲਦਾ ਸੀ ਕਿਉਂਕਿ ਮੇਰਾ ਗਾਉਣਾ ਇੱਦਾਂ ਦਾ ਆ ਤੁਸੀਂ ਇਹ ਚੀਜ਼ ਦੇਖਿਓ ਕਿ ਜਦੋਂ ਮੈਂ ਗਾਣਾ ਕੁਛ ਹੋਰ ਕੱਢ ਦਿੰਦਾ ਜਦੋਂ ਮੈਂ ਸਟੇਜਾਂ 'ਤੇ ਗਾਊਂਗਾ ਮੈਂ ਉਹੀ ਗਾਉਣਾ ਜੋ ਮੇਰਾ ਲਿਖਣਾ ਆ ਮੈਂ ਦੂਜੀਆਂ ਬਹੁਤ ਘੱਟ ਗਾਉਣਾ ਮੈਂ ਉਹੀ ਗਾਊਂਗਾ ਜੋ ਮੈਂ ਹੈਗਾ ਮੈਂ ਮੈਨੂੰ 20 ਵਾਰੀ ਕਹਿ ਦਿੰਦੇ ਯਾਰ ਉਹ ਚੱਕ ਮਾਂ ਉਹ ਫਲਾਂ ਮੈਂ ਕਿਹਾ ਮੈਨੂੰ ਨਹੀਂ ਆਉਂਦੇ ਮੈਂ ਆਹੀ ਗਾਉਣੇ ਕਿਤੇ ਗਾ ਵੀ ਦਿੱਤਾ ਹੋਊਗਾ ਲੋਕਡਾਊਨ ਤੋਂ ਪਹਿਲਾਂ ਵੀ ਕੰਮ ਅਪ ਡਾਊਨ 'ਚ ਚੱਲਦੇ ਕਿਉਂਕਿ ਅਸੀਂ ਜੋ ਚੱਕੀ ਫਿਰਦੇ ਹਾਂ ਬੀੜਾ ਚੱਕੀ ਫਿਰਦੇ ਹਾਂ ਕੁਛ ਹੋਰ ਆ ਲੋਕਡਾਊਨ ਨੇ ਤਾਂ ਬਿਲਕੁਲ ਹੀ ਕਲਾਕਾਰਾਂ ਨੂੰ ਅੱਛਾ ਇਹ ਵੀ ਗੱਲ ਕਰਨ ਵਾਲੀ ਆ ਕਿ ਬਹੁਤ ਉਪਰਾਲੇ ਹੋ ਰਹੇ ਆ ਸਭ ਕੁਛ ਹੋ ਰਿਹਾ ਪਰ ਤੁਸੀਂ ਕਦੀ ਸੋਚ ਕੇ ਦੇਖਿਆ ਕਿ ਇੱਕ ਕਲਾਕਾਰ ਜਿਹਦਾ ਜਿਹੜੀ ਇੱਕ ਕਲਾ ਨੂੰ ਹੀ ਆਪਦੀ ਨੂੰ ਉਹ ਰੋਜ਼ੀ ਰੋਟੀ ਆ ਉਹਦੀ ਅਤੇ ਉਹ ਲੋਕਡਾਊਨ ਦੇ ਵਿੱਚ ਘਰ ਬੈਠਾ ਹੋਇਆ ਆ ਨਾ ਪ੍ਰੋਗਰਾਮ ਨੇ ਨਾ ਸ਼ੂਟਿੰਗਾਂ ਨੇ ਕੱਖ ਨਹੀਂ ਹੈਗਾ ਮੈਨੂੰ ਫੋਨ ਆਇਆ ਬੀਟ ਮਿਨਿਸਟਰ ਬਾਈ ਜਿਹੜੇ ਮਿਊਜ਼ਿਕ ਡਾਇਰੈਕਟਰ
ਕਿੱਦਾਂ? ਮੈਂ ਕਿਹਾ ਵੀ ਔਖਾ ਬੜਾ ਹੈ ਨਾ, ਕਿ ਮਤਲਬ ਮੈਂ ਜੇ ਕਿਉਂਕਿ ਮੇਰੀ ਆਦਤ, ਮੈਂ ਸ਼ੁਰੂ ਤੋਂ ਮੈਂ ਬੜਾ ਰਿਜ਼ਰਵ ਜਿਹਾ ਆ, ਮਤਲਬ ਮੇਰਾ ਠੀਕ ਆ ਸਾਰਿਆਂ ਨਾਲ ਹੈਲੋ ਹਾਈ ਹੈਗੀ, ਪਰ ਮੇਰਾ ਸਰਕਲ ਮੈਂ ਆਪਣਾ ਬਹੁਤ ਲਿਮਿਟਡ ਰੱਖਿਆ ਹੋਇਆ, ਸ਼ਾਇਦ ਬੜੇ ਇਸ ਗੱਲ ਤੋਂ ਗੁੱਸੇ ਹੋਏ ਕਿ ਤੂੰ ਮਿਲਦਾ ਨਹੀਂ ਜਾਂ ਕੁਛ ਨਾ। ਮੈਨੂੰ ਬੀਟ ਬਾਈ ਦਾ ਫੋਨ ਆ, ਕਹਿੰਦੇ ਕਿੱਦਾਂ? ਮੈਂ ਕਿਹਾ ਵੀ ਇੱਦਾਂ ਹੈ ਨਾ, ਔਖਾ ਹੋ ਗਿਆ। ਕਹਿੰਦੇ ਯਾਰ ਕੋਈ ਚੱਕਵਾਂ ਗਾਣਾ ਭੇਜ। ਮੈਂ ਕਿਹਾ ਬਾਈ ਚੱਕਵਾਂ ਦਾ ਮਤਲਬ ਮੈਂ ਇੱਦਾਂ ਦਾ ਕੁਛ ਲਿਖਿਆ ਨਹੀਂ। ਕਹਿੰਦੇ ਬਸ ਇੱਦਾਂ ਕਰ ਲਾ ਕਿ ਜਿੱਦਾਂ ਨੱਕ ਘੁੱਟ ਕੇ ਤਾਂ ਕੌੜਾ ਘੁੱਟ ਭਰ ਲਾ ਅਤੇ ਕੁਛ ਲਿਖ ਦੇ। ਮੈਂ ਫਿਰ ਲਿਖਿਆ, ਸੁਣੇ ਚਾਰ ਪੰਜ ਗਾਣੇ ਇੱਧਰ ਉੱਧਰ ਦੇ ਸਾਰੇ ਸੁਣੇ, ਆਲਾ ਦੁਆਲਾ ਦੇਖਿਆ ਵੀ ਆਹ ਚੱਲ ਰਿਹਾ। ਮੈਂ ਫਿਰ ਲਿਖਤਾ, ਜਦੋਂ ਮੈਂ ਲਿਖਿਆ ਅਤੇ ਮੈਂ ਹੈ ਨਾ ਫਿਰ ਬਜਟ ਵੀ ਉੱਡਾ ਹੀ ਦੱਸਿਆ। ਮੈਂ ਕਿਹਾ ਮੈਂ ਇੰਨਾ ਲੈਣਾ। ਬਾਬਾ ਜੀ ਉਹਨੇ ਪਾਤੇ ਪਾਤੇ, ਆਪਦਾ ਲੋਕਡਾਊਨ ਵਧੀਆ ਨਿਕਲਿਆ। ਮਤਲਬ ਮੈਂ ਗੱਲ ਕਰਦਾ ਕਿ ਅਸੀਂ ਕਲਾਕਾਰ ਜਿਹੜੇ ਕੁਛ ਚੰਗਾ ਕਰਨਾ ਚਾਹੁੰਦੇ ਹਾਂ, ਅਸੀਂ ਇੰਨੇ ਤੱਕ ਮਜਬੂਰ ਹੋ ਗਏ ਕਿ ਸਹੀ ਮਜਬੂਰ ਹੋ ਗਏ ਹਾਂ। ਅਸੀਂ ਮਜਬੂਰ ਹੋ ਗਏ ਹਾਂ ਚੰਗੇ ਕਲਾਕਾਰ, ਮਤਲਬ ਪੈਸੇ ਖਾਤਰ ਮਜਬੂਰ ਹੋ ਗਏ ਜਾਂ। ਮੈਂ ਆਪਣੀ ਗੱਲ ਨਹੀਂ ਕਰਦਾ ਯਾਰ, ਮੈਂ ਤੁਹਾਡੇ ਕੋਲ ਆਜੂੰਗਾ, ਮੈਂ ਆਪਣੇ ਦੋਸਤਾਂ ਕੋਲ ਚੱਲ ਜੂੰਗਾ, ਚੱਲ ਮੈਂ ਘਰੋਂ ਨਿਕਲ ਗਿਆ ਬਈ ਆ ਜਾ, ਦੋ ਯਾਰੀਆਂ ਦੋਸਤੀਆਂ ਹੀ ਕਮਾਈਆਂ, ਅੱਜ ਤੱਕ ਪੈਸਾ ਨਹੀਂ ਕਮਾਇਆ, ਆ ਜਾ ਲੈ ਜੂਗੇ, ਖਵਾ ਵੀ ਦੋਗੇ, ਪਰਿਵਾਰ ਨੂੰ ਕਿੱਥੇ ਚੱਕੀ ਫਿਰੀਏ? ਪਰਿਵਾਰ ਥੋੜੀ ਨਾਲ ਲੈ ਜਾਂਗੇ, ਹੈਂ ਆਪਦਾ ਪਰਿਵਾਰ ਥੋੜੀ ਚੱਕੇ ਫਿਰਨਾ ਨਾਲ, ਕਿਹੜਾ ਆ ਮੈਨੂੰ ਦੱਸ ਦੇਵੇ ਕੋਈ ਜਿਹੜਾ ਕੋਈ ਅੱਜ ਦੇ ਟਾਈਮ ਤੇ ਵੱਡੇ ਤੋਂ ਵੱਡਾ ਕੋਈ ਬੰਦਾ ਜਿਹੜਾ ਯਾਰੀਆਂ ਦੋਸਤੀਆਂ 'ਚ ਖੜਦਾ ਹੋਵੇ ਕਿ ਆਪਦਾ ਪਰਿਵਾਰ ਨਾਲ ਟੰਗੀ ਫਿਰੇ ਕਿ ਮੈਂ ਵੀ ਚੱਲ ਚਾਰ ਫੁਲਕੇ ਖਾ ਰਿਹਾ, ਤੁਸੀਂ ਵੀ ਫੁਲਕਾ ਖਾ ਲਓ ਇੱਕ ਅੱਧਾ, ਕੋਈ ਬੰਦਾ ਇੱਕ ਮੈਨੂੰ ਦੱਸ ਦਿਓ ਕਿ ਹੈਗਾ ਆ, ਤੇ ਮੈਨੂੰ ਲੱਗਦਾ ਫਿਰ ਜੇ ਹੈਗਾ ਤੇ ਫਿਰ ਉਹ ਢੀਠ ਹੀ ਆ। ਮੈਂ ਨਹੀਂ ਹੈਗਾ, ਮੈਂ ਆਪਦੇ ਕੰਮ ਨੂੰ ਲੈ ਕੇ ਢੀਠ ਹਾਂ। ਮਤਲਬ ਮੈਂ ਮੇਰੀਆਂ ਜੇ ਗੱਲਾਂ ਹੋ ਸਕਦਾ ਕੌੜੀਆਂ ਲੱਗਣੇ ਤਾਂ ਹੈ ਹੀ ਸ਼ੁਰੂ ਤੋਂ ਇੱਦਾਂ ਦੀਆਂ ਨੇ, ਪਰ ਕਦੀ ਸੋਚ ਕੇ ਦੇਖਿਓ। ਕਈ ਵਾਰੀ ਮੈਨੂੰ ਕਹਿੰਦੇ ਫਿਰ ਇੱਕ ਬੰਦਾ ਮੈਨੂੰ ਕਹਿਣ ਲੱਗਿਆ, ਕਹਿੰਦਾ ਫਿਰ ਵਕਤ ਪਿਆ ਕਲਾਕਾਰੀ ਕਰਨੀ? ਅੱਛਾ, ਮੈਂ ਕਿਹਾ ਵੀ ਗੱਲ ਇੱਦਾਂ ਆ ਕਿ ਇੱਕ ਦੁਕਾਨਦਾਰ ਆ ਨਾ, ਜਿਹੜਾ ਦੁਕਾਨਦਾਰ ਆ ਉਹ ਦੁਕਾਨ ਪਾ ਕੇ ਬਹਿ ਗਿਆ, ਉਹਨੇ ਸੌਦਾ ਪੱਤਾ ਆਪਦਾ ਸਾਰਾ ਟਿਕਾ ਲਿਆ, ਹੁਣ ਉਹ ਅੱਡੇ ਤੋਂ ਮਾਰਕੀਟ ਤੋਂ ਫੜ ਫੜ ਕੇ ਨਹੀਂ ਲਿਆਉਂਦਾ ਕਿ ਕਸਟਮਰ ਮੇਰੀ ਦੁਕਾਨ ਤੇ ਆਉਣ, ਆਪਦੇ ਆਪ ਨੂੰ ਉਹਨੇ ਬਣਾ ਲਿਆ, ਉਹਨੇ ਸੋਚ ਲਿਆ ਕਿ ਮੈਂ ਦੁਕਾਨਦਾਰੀ ਕਰਨੀ ਆ। ਏਦਾਂ ਤੁਸੀਂ ਏਦਾਂ ਕਰਦੇ ਆ ਕਿ ਤੁਸੀਂ ਦੁਕਾਨ ਪਾਈ ਹੋਵੇ ਕਰਿਆਨੇ ਦੀ ਤੇ ਬਾਹਰੋਂ ਫੜ ਫੜ ਕੇ ਬਾਬਾ ਜੀ ਸਾਡੇ ਤੋਂ ਪੱਤੀ ਲੈ ਲਓ ਸਾਡੇ ਕੋਲ, ਏਦਾਂ ਨਹੀਂ ਹੁੰਦਾ। ਦੁਕਾਨਦਾਰ ਆਪਦੀ ਸੀਟ ਤੇ ਬੈਠਾ ਹੁੰਦਾ, ਇਹ ਸਾਡੀ ਜੌਬ ਆ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ 100% ਦੇਣ ਦੀ। ਮੈਂ ਇਹ ਨਹੀਂ, ਮੈਂ ਇੱਥੇ ਦੁਹਾਈਆਂ ਨਹੀਂ ਦੇ ਰਿਹਾ ਕਿ ਤੁਸੀਂ ਮੈਨੂੰ ਸੁਣੋ, ਕਿਉਂਕਿ ਜੇ ਮੈਨੂੰ ਸੁਣਨ ਦਾ ਜਾਂ ਸੁਣਾਉਣ ਦਾ ਲਾਲਚ ਹੁੰਦਾ ਤੇ ਮੈਂ ਕੰਟਰੋਵਰਸੀਆਂ ਕਦੋਂ ਦੀਆਂ ਕਰ ਲੈਂਦੀਆਂ। ਮੇਰੇ ਕੋਲ ਬਹੁਤ ਸੀ ਕੰਟਰੋਵਰਸੀਆਂ, ਬੜੀਆਂ ਚੀਜ਼ਾਂ ਸੀ ਕਰਨ ਨੂੰ। ਸ਼ੂਟਰ ਮੂਵੀ ਦੇ ਵਿੱਚ ਮੈਂ ਗਿੰਦਰ ਦਾ ਵੀ ਰੋਲ ਕੀਤਾ ਹੋਇਆ। ਨਹੀਂ ਮੈਂ ਦੱਸੂਗਾ, ਇਹ ਤੁਸੀਂ ਨਹੀਂ ਦੱਸਣਾ। ਮੈਂ ਅਖੀਰ ਦੇ ਵਿੱਚ ਇਹ ਦੱਸਣ ਹੀ ਲੱਗਾ ਸੀਗਾ ਕਿ ਬਾਈ ਹੁਣੀ ਮੰਨਾ ਮੰਡ ਨੇ ਸ਼ੂਟਰ ਫਿਲਮ ਦੇ ਵਿੱਚ ਵਿੱਕੀ ਗੌਂਡਰ ਦਾ ਰੋਲ ਕੀਤਾ। ਜ਼ਖਮਾਂ ਤੇ ਲੂਣ ਥੋੜਾ ਜਿਹਾ ਪਾ ਦਿਆਂਗੇ ਕਿ ਫਿਲਮ ਚੱਲੀ ਨਹੀਂ। ਫਿਲਮ ਦੇ ਵਿੱਚ ਉਹ ਕਿਰਦਾਰ, ਮੈਨੂੰ ਉਹਦਾ ਵੀ ਅਫਸੋਸ ਕੋਈ ਨਹੀਂ, ਮਤਲਬ ਚੱਲੀ ਨਹੀਂ ਜਾਂ ਬੈਨ ਕਰਤੀ, ਕਿਉਂਕਿ ਮੈਂ ਆਪਦੀ ਲਾਈਫ 'ਚ ਸਟਰਗਲ ਹੀ ਇੰਨਾ ਜ਼ਿਆਦਾ ਕਰ ਲਿਆ ਹੋਇਆ ਕਿ ਮੈਂ ਇਹ ਨਹੀਂ ਕਿ ਮੈਂ ਭਰਿਆ ਨਹੀਂ ਹੈਗਾ, ਮੈਂ ਅੰਦਰੋਂ ਬਹੁਤ ਭਰਿਆ ਹੋਇਆ, ਪਰ ਉਹ ਮੈਨੂੰ ਲੱਗਦਾ ਕਿ ਉਹ ਕਲਾਕਾਰੀ ਕਾ ਦਾ ਜਿਹ 'ਚ ਸਿਦਕ ਨਹੀਂ, ਸਬਰ ਨਹੀਂ, ਜਿਹਨੂੰ ਆਪਣੀ ਆਪਣੇ ਆਪ ਦਾ ਹੀ ਨਹੀਂ ਪਤਾ, ਜਿਹਨੂੰ ਆਪਣੇ ਆਪਣਿਆਂ ਬੋਲਾਂ ਦਾ ਪੱਕਾ ਨਹੀਂ, ਜਿਹੜਾ ਜਿਹੜਾ ਮੈਨੂੰ ਅੱਜ ਮੈਂ ਲਾਈਵ ਹੋ ਕੇ ਸਿੱਧਾ ਗਾਲਾਂ ਕੱਢ ਦੇਵਾਂ, ਤੁਸੀਂ ਮੇਰਾ ਗਾਣਾ ਕਿਉਂ ਨਹੀਂ ਸੁਣਦੇ? ਸਾਨੂੰ ਸੁਣਨਾ ਚਾਹੀਦਾ। ਮਾਂ ਬੋਲੀ ਪੰਜਾਬੀ ਦੇ ਮੈਂ ਗਾਣਾ ਗਾਇਆ, ਉਹਦਾ ਚੱਕੀ ਫਿਰਦੇ ਤੁਸੀਂ ਝੰਡੇ ਮਾਂ ਬੋਲੀ ਦੇ, ਤੁਸੀਂ ਮੇਰਾ ਗਾਣਾ ਮੈਂ ਕਰਨ ਨੂੰ ਤਾਂ ਲਾਈਵ ਜਿੰਨਾ ਮਰਜ਼ੀ ਬੋਲੀ ਜਾਵਾਂ, ਫਿਰ ਮੇਰੀ ਆਡੀਅੰਸ ਵੀ ਇਕੱਠੀ ਹੋ ਜੂਗੀ, ਪਰ ਫਿਰ ਮੇਰੇ ਗਾਣੇ ਦਾ ਅਰਥ ਕੀ ਰਹਿ ਗਿਆ, ਮੇਰੇ ਆਪਣੇ ਅਹਿਸਾਸ ਦਾ ਅਰਥ ਕੀ ਰਹਿ ਗਿਆ, ਉਹ ਖਤਮ ਹੋ ਗਿਆ। ਅੱਛਾ, ਫਿਲਮ ਦਾ ਦੁੱਖ ਥੋੜਾ ਬਹੁਤਾ ਵੀ ਹੈ ਨਹੀਂ ਗਾ ਕਿ ਬੈਨ ਕੀਤਾ, ਕਿਉਂ ਨਹੀਂ ਹਰ? ਅੱਛਾ, ਮੈਨੂੰ ਇਸ ਫਿਲਮ ਦਾ ਤਾਂ ਦੁੱਖ, ਤੁਹਾਡਾ ਤਾਂ ਮੇਨ ਕਿਰਦਾਰ ਸੀਗਾ ਵਿੱਚ ਉਹਦੇ। ਨਹੀਂ, ਗੱਲ ਕੀ ਹੁੰਦਾ ਕਿ ਦੁੱਖ ਤਾਂ ਦੇਖੋ ਹਰ, ਮੈਂ ਤੁਹਾਨੂੰ ਦੱਸਿਆ ਵੀ ਮੈਂ ਆਪਦੀ ਲਾਈਫ ਦੇ ਵਿੱਚ ਅਚੀਵਮੈਂਟ ਟੂ ਅਚੀਵਮੈਂਟ ਕਰਦਾ ਜਾ ਰਿਹਾ। ਹੁਣ ਮੈਨੂੰ ਲੱਗਦਾ ਕਿ ਜਿਹੜੇ ਦਰਸ਼ਕ ਮੈਨੂੰ ਪਹਿਲੀ ਵਾਰੀ ਦੇਖ ਰਹੇ, ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਹੋਣਾ ਮੈਂ ਪੰਜਾਬੀ ਫਿਲਮਾਂ 'ਚ ਵੀ ਗਾ ਚੁੱਕਾ, 5-6 ਫਿਲਮਾਂ 'ਚ ਐਜ਼ ਆ ਪਲੇਬੈਕ ਸਿੰਗਰ। ਬੰਬੂਘਾਟ ਦਾ ਪ੍ਰਮੋਸ਼ਨਲ ਟਰੈਕ ਜਿਹੜਾ ਬੰਬੂਘਾਟ ਬਹਿ ਜਾ ਮੇਰੇ ਬੰਬੂਘਾਟ 'ਤੇ, ਮੇਰਾ ਹੀ ਲਿਖਿਆ ਮੇਰਾ ਗਾਇਆ ਹੋਇਆ। ਤਰਸੇਮ ਜੱਸੜ ਬਾਈ ਦੀ ਫਿਲਮ ਅਫਸਰ, ਉਹਦਾ ਟਾਈਟਲ ਟਰੈਕ ਮੇਰਾ ਹੀ ਲਿਖਿਆ ਮੇਰਾ ਹੀ ਗਾਇਆ ਹੋਇਆ। ਮੁੰਡੇ ਕਮਾਲ ਦੇ ਟਾਈਟਲ ਮੇਰਾ ਆ, ਇਹ ਜਨਮ ਤੁਮਾਰੇ ਲਿਖੇ ਭਗਤ ਪੂਰਨ ਸਿੰਘ ਜੀ ਦੇ, ਉਹਨਾਂ ਦੇ ਵਿੱਚ ਮੈਨੂੰ ਸ਼ਬਦ ਗਾਇਆ ਸੀ, ਮੈਂ ਮਿਲ ਮੇਰੇ ਪ੍ਰੀਤਮਾ ਜੀ ਉਤੁਤ ਬਿਨ ਖਰੀ ਨਿਮਾਣੀ। ਕਿੱਸਾ ਪੰਜਾਬ ਫਿਲਮ ਆਈ ਸੀ, ਨਛੱਤਰ ਛੱਤੇ ਬਾਈ ਦਾ ਸੌਂਗ, ਜਿਹੜਾ ਸਿੱਧੂ ਬਾਈ ਵੀ ਸਿੱਧੂ ਮੂਸੇਵਾਲਾ ਵੀ ਉਹਦੀਆਂ ਸਨੈਪਚੈਟਾਂ ਪਾਉਂਦਾ ਹੁੰਦਾ ਕਈ ਵਾਰ, ਅਤੇ ਉਹ ਵੀ ਗਾਣਾ ਮੇਰਾ ਹੀ ਗਾਇਆ ਹੋਇਆ। ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ ਯਾਦ ਮੱਲੋ-ਮੱਲੀ ਆ ਗਈ ਸੋਹਣੇ ਯਾਰ ਦੀ, ਬੜੀਆਂ ਮੈਂ ਆਪਦੇ ਵੱਲੋਂ ਪੂਰੀਆਂ ਆਪਦੀਆਂ ਅਚੀਵਮੈਂਟਾਂ ਕਰਦਾ ਜਾ ਰਿਹਾ। ਮੈਨੂੰ ਬਹੁਤ ਪਸੰਦ ਹੈ ਇਹ, ਜੇ ਤੁਸੀਂ ਇਹਦੀਆਂ ਦੋ ਲੈਣਾ ਸੁਣਾ ਦਿਓ। ਹੋਏ ਇੱਕ ਸੌਣ ਦਾ ਮਹੀਨਾ ਰੁੱਤ ਪਿਆਰ ਦੀ ਯਾਦ ਮੱਲੋ-ਮੱਲੀ ਆ ਗਈ ਸੋਹਣੇ ਯਾਰ ਦੀ।
हो इक सौन दा महीना रत प्यार दी याद मलो मली आ गई सोने यार दी ते कुड़ियां च गल छिड़ गई वे जदों पींग दे हुलारे नाल सोनिया सजना हाणियां वे पत्तियां ना वे पत्तियां ना वे पत्तियां ना हिक पिड़ गई वे हो इक सौन दा महीना रत प्यार दी याद मलो मली आ गई सोने यार दी बहुत शानदार बहुत वधिया लग्या तुहाडे नाल गल करके थोड़ी लाइट की थोड़ी प्रॉब्लम आ गई नहीं तो आप इंटरव्यू नूं होर खिंचदे प्रॉब्लम भी इस करके आई है ना कि तुसीं फड़ के तां खिंच लिया की हुणी करनी है मैं तो कहा भी कल कर लीए गुरुआं दी गुरमुखी भाषा है पंजाबी गहना है पंजाब दा माण महसूस हुंदा बोली सुन मैनू कोई पंजाबी आखदा जिदा रहिंदा ए सरूर बनी पगदा मां बोली दा भी उसे ही तरह जदों मरा मैं पंजाब च ते बोलदा पंजाबी ही मरा जदों मरा मैं पंजाब च ते बोलदा पंजाबी ही मरा धन्यवाद तुसीं समां दित्ता गलबात कीती साडे नाल सो इहने मन्ना मंड शूटर फिल्म दे विच